देख रहे हो सांझ टीवी न्यूज पोर्टल। फिलौर नेड़े पेंदे पिंड टक मजारा विच दो भरावां दी आपसी लड़ाई का मामला सामने आया है। पानी दे निकास नूं लैके हुई इस लड़ाई च एक भरा तक्के नाल दूजे वल नूं पानी दा निकास कर रहा सी अते जदों उस दे पिता ने अपने पुत्तर नूं अपने दूजे पुत्तर वल पानी कढ़न तों रोकिया तां उसने अपने पिता ते ही हमला कर दिता, जिस तों बाद पिता दे बचा च आए दूजे भरा ने अपने पिता नूं बचाउण दी कोशिश कीती तां उसने उस दे सिर दे उपर तेजधार हथियारां नाल वार कर दित्ते, जिस नाल ओह गंभीर जख्मी हो गया, जिस नूं इलाज लई सिविल हस्पताल फिलौर भेजा गया। ਪਿੰਡ ਟੱਕ ਮਜ਼ਾਰਾ ਉੱਥੇ ਮੈਂ ਤਾਂ ਮੇਰਾ ਭਰਾ ਰਹਿ ਰਹੇ ਹਾਂ, ਸਾਡੇ ਇਕੱਠੇ ਘਰ ਆ। ਸਾਡੇ ਤਾਏ ਦਾ ਦੋਤਾ ਜ਼ਬਰਦਸਤੀ ਸਾਡੀ ਨਾਲੀ ਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਆਪਣੇ ਅੰਦਰ ਬੈਠਾ ਰੋਟੀ ਖਾਂਦਾ ਸੀ, ਮੇਰੇ ਭਰਾ ਨਾਲ ਉਹ ਝਗੜਾ ਕਰ ਰਿਹਾ ਸੀ। ਉੱਥੇ ਸਾਡਾ ਬਾਪ ਖੜ੍ਹਾ ਸੀ, ਬਾਪ ਦੇ ਉਹਨੇ ਕੀ ਕੀਤਾ, ਮੈਂ ਉਹਨਾਂ ਨੂੰ ਕਿਹਾ ਹਟੋ ਹਟੋ, ਉਹਨੂੰ ਬਾਪ ਦੇ ਤਿੰਨ ਚਾਰ ਪ੍ਰੈਣਾ ਮਾਰੀਆਂ ਔਰ ਗਾਲਾਂ ਦਿੱਤੀਆਂ, ਉਹਨੂੰ ਧੱਕਾ ਦੇ ਕੇ ਸੁੱਟ ਦਿੱਤਾ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ ਸਬਜ਼ੀ ਕੁੱਟਣ ਵਾਲੀ ਕਹੀ ਸੀ ਜੀ ਸਰਜੀਤ ਸਿੰਘ ਉਰਫ ਰਣਜੀਤ ਸਿੰਘ ਜੀਤਾ, ਉਹਨੇ ਮੇਰੇ ਸਿਰ 'ਤੇ ਕਹੀ ਦਾ ਵਾਰ ਕੀਤਾ। ਉਹ ਨਾਲ ਉਹਦਾ ਭਰਾ ਹਰਦੀਪ ਸਿੰਘ ਖੜ੍ਹਾ, ਉਹਨੇ ਕਿਰਪਾਨ ਮਾਰ ਕੇ ਮੇਰੇ ਸਿਰ 'ਤੇ ਦੂਸਰਾ ਵਾਰ ਕੀਤਾ। ਤੀਜਾ ਉਹਨਾਂ ਦਾ ਨੌਕਰ ਉੱਥੇ ਖੜ੍ਹਾ ਸੀ ਜੀ, ਨੌਕਰ ਨੇ ਕਹੀ ਦਾ ਵਾਰ ਉਹਨੂੰ ਵੀ ਸਿਰ 'ਤੇ ਕਰਤਾ। ਉਹਦੀ ਮਾਂ ਹਰਵੰਸ਼ ਕੌਰ ਅਤੇ ਪਤਨੀ ਬਲਜੀਤ ਕੌਰ ਕਹਿੰਦੀਆਂ ਇਹਨੂੰ ਨੂੰ ਮਾਰ ਕੇ ਜਾਨੋਂ ਮੁਕਾ ਦਿਓ, ਝਗੜਾ ਮੁੱਕ ਜਾਊਗਾ। ਮੈਂ ਸਰਕਾਰ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਕੋਈ ਉੱਚ ਅਧਿਕਾਰੀ ਤੁਹਾਨੂੰ ਆਏ ਆ ਪ੍ਰਸ਼ਾਸਨ ਵਾਲੇ ਵੀ ਜਿਹੜੇ ਤੁਹਾਡੀ ਹੈਲਪ ਕਰਨ ਲਈ? ਨਹੀਂ, ਕੋਈ ਨਹੀਂ ਹਾਲੇ ਤੱਕ ਤਾਂ ਕੋਈ ਬਿਆਨ ਨਹੀਂ ਹੋਇਆ ਅਜੇ ਤੱਕ। ਨਹੀਂ ਜੀ ਹੋਇਆ। ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਕ ਸੂਚਨਾ ਮਿਲੀ ਸੀ ਜੋ ਐਮਐਲਆਰ ਆਈ ਸੀ, ਉਹ ਟੱਕ ਮਜਾਰੇ ਇੱਕ ਨਾਲੀ ਨੂੰ ਲੈ ਕੇ ਦੋ ਪਾਰਟੀਆਂ ਵਿੱਚ ਝਗੜਾ ਹੋਇਆ ਸੀ, ਜਿਸ ਵਿੱਚ ਇੱਕ ਜਿਹੜਾ ਮਦੋਈ ਸੀ ਉਹ ਜ਼ਖਮੀ ਹੋਏ ਸੀ, ਜਿਨ੍ਹਾਂ ਦੇ ਬਿਆਨ ਲਏ ਗਏ, ਪਰਚਾ ਦਰਜ ਕਰ ਦਿੱਤਾ ਗਿਆ ਅਤੇ ਜੋ ਪੰਜ ਜਣਿਆਂ ਦੇ ਖਿਲਾਫ ਹੈ ਅਤੇ ਜਿਨ੍ਹਾਂ ਦੀ ਜਲਦੀ ਹੀ ਗ੍ਰਿਫਤਾਰੀ ਕੀਤੀ। ਹਜੇ ਹੋਈ ਨਹੀਂ ਸਰ ਗ੍ਰਿਫਤਾਰੀ, ਹਜੇ ਬਾਕੀ ਰੇਡ ਕੀਤੇ ਜਾ ਰਹੇ ਨੇ, ਗ੍ਰਿਫਤਾਰੀ ਜਲਦੀ ਕੀਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ। ਦਿਲਾਂ ਦੀ ਸਾਂਝ ਤੇ ਮੁਹੱਬਤਾਂ ਦੇ ਪੈਗਾਮ ਵੰਡਦਾ ਪੰਜਾਬ ਪੰਜਾਬੀਅਤ ਨਾਲ ਭਰਪੂਰ ਸਾਂਝ ਟੀਵੀ, ਵਿਦੇਸ਼ਾਂ 'ਚ ਬੈਠੇ ਆਪਣਿਆਂ ਨੂੰ ਦੇਸ਼ ਦੀ ਮਿੱਟੀ ਨਾਲ ਜੋੜਦਾ ਸਾਂਝ ਟੀਵੀ। ਧਾਰਮਿਕ ਪ੍ਰੋਗਰਾਮ, ਸੱਭਿਆਚਾਰਕ ਮੇਲੇ, ਵਿਆਹ ਸ਼ਾਦੀ, ਛਿੰਝ ਮੇਲੇ, ਕਬੱਡੀ ਟੂਰਨਾਮੈਂਟ ਦਾ ਲਾਈਵ ਬ੍ਰੌਡਕਾਸਟ ਦੇਸ਼ ਵਿਦੇਸ਼ ਵਿੱਚ ਕਰਵਾਉਣ ਲਈ ਡੀਜੀ ਕੇਬਲ ਫਗਵਾੜਾ ਅਤੇ ਸਾਂਝ ਟੀਵੀ ਨਾਲ ਸੰਪਰਕ ਕਰੋ।